ਜਦੋਂ ਪਰਲ ਹਾਰਬਰ ਤੇ ਜਾਪਾਨੀਆਂ ਨੇ ਹਮਲਾ ਕੀਤਾ ਸੀ ਉਦੋਂ ਕੋਈ ਅਮਰੀਕਾ ਨੂੰ ਕਹਿੰਦਾ ਜੀ ਤੁਸੀਂ ਸੀਜ਼ ਫਾਇਰ ਕਰ ਲਓ, ਜਾਂ ਜਦੋਂ 9/11 ਹੋਇਆ ਸੀ ਉਦੋਂ ਕਹਿੰਦਾ ਅਸੀਂ ਵੀ ਇਵੇਂ ਹੀ ਸਾਡੇ ਤੇ ਅਟੈਕ ਹੋਇਆ ਔਰ ਅਸੀਂ ਬਿਲਕੁਲ ਨਹੀਂ ਕਰਾਂਗੇ। Yemen's Houthi rebels claim attacks on Israel, drawing their main sponsor Iran closer to Hamas war. Calls for ceasefire are calls for Israel to surrender to Hamas, to surrender to terror, to surrender to barbarism. This will not happen. और हुण बाइबल और दूजे च बढ़ गया। बाइबल says there is a time for peace and time for war. This is time for war, a war for a common future. ना बाइबल, ना इंटरनेशनल लॉ, ना UN चार्टर जस्टिफाई करदे कि तुसीं इनोसेंट्स दे उत्ते ਜਿਹੜੇ ਰਿਫਿਊਜੀ ਬਣ ਕੇ ਬੈਠੇ ਨੇ ਉਹਨਾਂ ਦੇ ਉੱਤੇ ਬੰਬ ਬਰਸਾਓ ਔਰ ਤੁਹਾਡੀਆਂ ਕਿਲਿੰਗਸ ਨੇ ਉਹਨਾਂ 'ਚ 2/3 ਔਰਤਾਂ ਔਰ ਬੱਚੇ ਹੋਣ। ਵਿਊਅਰਸ ਵੈਲਕਮ ਬੈਕ ਟੂ ਪ੍ਰੋਗਰਾਮ। ਸੋ ਵਿਊਅਰਸ ਗੱਲਬਾਤ ਕਰਨ ਜਾ ਰਹੇ ਹਾਂ ਗਜ਼ਾ ਵਿੱਚ ਇਜ਼ਰਾਈਲੀ ਬੰਬਾਰੀ ਨਾਲ ਤਬਾਹੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਇਜ਼ਰਾਈਲ ਵੱਲੋਂ ਸੀਜ਼ ਫਾਇਰ ਤੋਂ ਇਨਕਾਰ ਕਰਦਿਆਂ ਕਿਹਾ ਗਿਆ ਹੈ ਕਿ ਸਾਡੇ ਲਈ ਇਜ਼ਰਾਈਲ ਤੇ ਹਮਲਾ ਇਵੇਂ ਹੀ ਹੈ ਜਿਵੇਂ ਦੂਸਰੇ ਸੰਸਾਰ ਜੰਗ ਦੌਰਾਨ ਅਮਰੀਕਾ ਦੇ ਪਰਲ ਹਾਰਬਰ ਤੇ ਕੀਤਾ ਗਿਆ ਹਮਲਾ ਸੀ ਜਾਂ 9/11 ਦਾ ਵਾਪਰਨਾ ਸੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣਨ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ 7 ਅਕਤੂਬਰ ਤੋਂ ਅੱਜ ਅਸੀਂ 31 ਅਕਤੂਬਰ ਨੂੰ ਗੱਲ ਕਰ ਰਹੇ ਹਾਂ। ਆਲਮੋਸਟ 24 ਦਿਨ ਹੋ ਗਏ ਨੇ ਜੀ। 24 ਦਿਨਾਂ 'ਚ ਜਿੱਥੇ 400 500 ਸੌਰਟੀਜ਼ ਰੋਜ਼ਾਨਾ ਜਹਾਜ਼ ਉੱਡਦੇ ਨੇ, ਬੰਬਾਰੀ ਕਰਦੇ ਨੇ, ਉਹ ਕਿੰਨੀ ਕੁ 25 ਮੀਲ ਦੀ ਸਟ੍ਰਿਪ 'ਚੋਂ ਵੀ ਉਹ 12-14 ਮੀਲ ਦਾ ਏਰੀਆ ਔਰ 8 ਮੀਲ ਤੋਂ ਵੀ ਘੱਟ ਚੌੜਾ, ਜਿੱਥੇ ਇਸ ਵੇਲੇ ਹਾਲਾਤ ਇਹ ਹੈ ਕਿ ਆਲਮੋਸਟ ਇਹ UN ਦੀ ਫਿਗਰ ਹੈ 13-14 ਲੱਖ ਦੇ ਕਰੀਬ ਜਿਹੜੇ ਗਜ਼ਾ ਦੇ ਗਰੀਬ ਵਿਚਾਰੇ ਉਹ ਵਕਤਾਂ ਦੇ ਮਾਰੇ ਹੋਏ ਫੜੇ ਹੋਏ ਲੋਕ ਨੇ, ਉਹ ਬੇਘਰ ਹੋ ਚੁੱਕੇ ਨੇ। ਔਰ ਉਹ ਜਦੋਂ ਉੱਥੋਂ ਨਿਕਲਦੇ ਵੀ ਨੇ ਜਾਂ ਉੱਥੇ ਵੀ ਜਿਹੜੇ ਨੇ ਉਹ ਬਹੁਤ ਸਾਰਿਆਂ ਨੇ ਹਸਪਤਾਲਾਂ ਦੇ ਵਿੱਚ ਹੀ ਸ਼ੈਲਟਰ ਲਈ ਹੋਈ ਹੈ UN ਦੀਆਂ ਏਜੰਸੀਜ਼। ਸੋ ਸਪਲਾਈ ਲਾਈਨ ਪਹਿਲਾਂ ਕੱਟ ਹੁੰਦੀ ਰਹੀ, ਉਹ ਤਾਂ ਚੱਲ ਹੀ ਰਿਹਾ ਸੀ। ਹੁਣ ਲਗਾਤਾਰਤਾ ਨਾਲ ਇਹਨਾਂ ਨੇ ਹਸਪਤਾਲਾਂ ਨੂੰ ਵੀ ਟਾਰਗੇਟ ਬਣਾਉਣਾ ਸ਼ੁਰੂ ਕੀਤਾ, ਇਹ ਕਹਿ ਕੇ ਕਿ ਜੀ ਇੱਥੇ ਜਿਹੜੇ ਨੇ ਉਹ ਹਮਾਸ ਵਾਲੇ ਲੋਕ ਨੇ ਔਰ ਉਹਨਾਂ ਦੀ ਲੀਡਰਸ਼ਿਪ ਨੂੰ ਅਸੀਂ ਟੇਕ ਆਊਟ ਕਰ ਰਹੇ ਹਾਂ। ਹਾਲਾਂਕਿ ਜਿਹੜੇ ਪ੍ਰੋਟੈਸਟ ਦਾ ਸਿਲਸਿਲਾ ਦੁਨੀਆ ਭਰ 'ਚ ਜਾਰੀ ਹੈ। ਅੱਜ ਦੀ ਖਬਰ ਈਵਨ ਐਂਟਨੀ ਬਲਿੰਕਨ ਜਿਹੜੇ ਸੈਕਟਰੀ ਆਫ ਸਟੇਟ ਨੇ ਜਦੋਂ US ਸੈਨੇਟ ਹੀਅਰਿੰਗ ਦੇ ਵਿੱਚ ਉਹ ਆਏ ਤੇ ਖਬਰ ਹੀ ਇਹ ਹੈ BBC ਦੀ, ਐਂਟੀ ਵਾਰ ਪ੍ਰੋਟੈਸਟਰਸ ਇੰਟਰਪਟ ਐਂਟਨੀ ਬਲਿੰਕਨ ਐਟ US ਸੈਨੇਟ ਹੀਅਰਿੰਗ। ਔਰ ਉਹ ਜਿਹੜੇ ਪ੍ਰੋਟੈਸਟਰ ਨੇ ਉਹਨਾਂ ਨੇ ਹੱਥਾਂ ਨੂੰ ਰੰਗ ਲਾਇਆ ਹੋਇਆ ਲਾਲ ਕਿ ਵੀ ਅਮਰੀਕਾ ਨੇ ਵੀ ਆਪਣੇ ਹੱਥ ਖੂਨ ਨਾਲ ਰੰਗ ਲਏ ਨੇ। ਔਰ ਕਿਉਂਕਿ ਇਹ ਜਿਹੜੀ ਡਿਫੈਂਸ ਕਮੇਟੀ ਦੀ ਹੀਅਰਿੰਗ ਹੈ ਉਹਦੇ 'ਚ $14 ਬਿਲੀਅਨ ਜਿਹੜੇ ਨੇ ਇਜ਼ਰਾਈਲ ਨੂੰ ਦਿੱਤੇ ਜਾਣੇ ਨੇ ਕਿ ਜੀ ਉਹ ਨਵੇਂ ਹੋਰ ਵੀ ਹਥਿਆਰ ਖਰੀਦੇ ਕਿ ਜਦੋਂ ਉਹ ਆਪਣੀ ਟੈਸਟੀਮਨੀ ਲਈ ਖਲੋਣ ਲੱਗਾ ਸੈਕਟਰੀ ਆਫ ਸਟੇਟ ਤੇ ਜਿਹੜੇ ਪ੍ਰੋਟੈਸਟਰ ਨੇ ਦੇ ਇੱਕ ਕਰਕੇ ਖੜੇ ਹੋਣੇ ਸ਼ੁਰੂ ਹੋ ਗਏ। ਫਿਰ ਉਹਨਾਂ ਨੇ ਸ਼ਾਊਟ ਕਰਨਾ ਸ਼ੁਰੂ ਕਰਤਾ ਔਰ ਦਾ ਸੈਕਟਰੀ ਆਫ ਸਟੇਟ ਪਾਜ਼ਡ ਐਂਡ ਲਾਅ ਮੇਕਰਸ ਵਰ ਫੋਰਸਡ ਟੂ ਸਸਪੈਂਡ ਦਾ ਹੀਅਰਿੰਗ ਸੈਵਰਲ ਟਾਈਮਸ। ਕਈ ਵਾਰੀ ਉਹ ਹੀਅਰਿੰਗ ਗਈ ਔਰ ਬਜ਼ੁਰਗ ਦੂਜੇ ਇਹ ਅਮਰੀਕਨਾਂ ਦੀ ਜਾਂ ਵੈਸਟਰਨ ਲੋਕਾਂ ਦੇ ਉਹ ਸਾਰੇ ਗੋਰੇ ਨੇ ਔਰ ਉਹ ਕਿਉਂਕਿ ਅਸੀਂ ਕਾਪੀਰਾਈਟ ਹੈ ਉਹ ਦਿਖਾ ਨਹੀਂ ਸਕਦੇ, ਲੇਕਿਨ ਉਹਨਾਂ ਨੇ ਰੰਗ ਨਾਲ ਹੱਥ ਲਾਲ ਕੀਤੇ ਹੋਏ ਨੇ ਔਰ ਇਹ ਉਹਨਾਂ ਨੇ ਇਹ ਕਿਹਾ ਕਿ no to the siege of Gaza as they called for US to stop sending funds to Israel. So ਇਹ developments in spite of ਕਿ ਬਾਈਡਨ ਦੀ ਪਾਲਿਸੀ ਕੀ ਚੱਲ ਰਹੀ ਹੈ ਉਹ ਸਾਹਮਣੇ ਔਰ ਨਾਲ ਦੀ ਨਾਲ ਈਰਾਨ ਨੇ ਵੀ, ਕਿਉਂਕਿ ਅਮਰੀਕਾ ਈਰਾਨ ਨੂੰ ਤਾੜਨਾ ਕਰ ਰਿਹਾ ਹੈ ਔਰ ਈਰਾਨ ਨੇ ਵੀ ਕਿਹਾ ਈਰਾਨ stop blaming us for Hamas attack on Israel, Iran tells US। ਔਰ ਇਹ ਵੀ ਜਿਹੜੀਆਂ ਧਮਕੀਆਂ ਕਾਊਂਟਰ ਧਮਕੀਆਂ ਚੱਲ ਰਹੀਆਂ ਔਰ ਇਸ ਸਾਰੇ ਦੇ ਚੱਲਦਿਆਂ ਇਜ਼ਰਾਈਲੀ ਪ੍ਰੈਜ਼ੀਡੈਂਟ ਦਾ ਵੀ ਬਿਆਨ ਆਇਆ ਇਸੈਕ ਹੈਰਜ਼ੋਗ ਦਾ। ਉਹਨੇ ਗਾਜ਼ਾ ਆਪਰੇਸ਼ਨ ਨੂੰ ਡਿਫੈਂਡ ਕੀਤਾ। ਉਹਨੇ ਕਿਹਾ ਜੀ ਅਸੀਂ ਜਿਹੜੀਆਂ ਨੇ ਇਹ ਸਾਰੇ ਨੂੰ ਹੁਣ ਖ਼ਤਮ ਕਰਾਂਗੇ, ਜੰਗ ਹਮਾਸ ਨੇ ਸ਼ੁਰੂ ਕੀਤੀ ਹੈ ਔਰ ਅਸੀਂ ਜਿਹੜੇ ਨੇ ਸਾਡੇ 1400 ਬੰਦੇ ਮਰੇ ਹੈ, 230 ਜਿਹੜੇ ਨੇ ਉਹ ਹੌਸਟੇਜ ਨੇ ਔਰ ਅਸੀਂ ਹਮਾਸ ਦਾ ਇਨਫਰਾਸਟਰਕਚਰ ਸਾਰਾ ਡਿਸਟਰੋਏ ਕਰਨਾ। ਉਹਦੇ 'ਚ ਜੇ ਦੂਜੇ ਵੀ ਹੁੰਦੇ ਨੇ ਤਾਂ ਸਾਨੂੰ ਜਿਹੜਾ ਉਹ ਕੋਈ ਇਸ ਦੀ ਪਰਵਾਹ ਨਹੀਂ ਹੈ।
ਔਰ ਇਹ ਵੀ ਹੈ ਕਿ ਜੀ ਹੁਣ ਗਰਾਊਂਡ ਦੇ ਉੱਤੇ ਵੀ ਇਜ਼ਰਾਈਲ ਦੇ ਅਟੈਕ ਟੈਂਕ ਉਹਨਾਂ ਦੇ ਵੜੇ ਨੇ ਉਸ ਖਿੱਤੇ 'ਚ, ਪਰ ਉੱਥੇ ਜਿਵੇਂ ਕਿ ਖਬਰਾਂ ਨੇ ਕਿ ਹਮਾਸ ਜਿਹੜੇ ਆ ਉਹ ਕਾਫੀ ਰੈਜ਼ਿਸਟੈਂਸ ਦੇ ਰਿਹਾ। ਇਜ਼ਰਾਈਲੀ ਫੋਰਸਿਸ ਬੈਟਲ ਹਮਾਸ ਅਰਾਊਂਡ ਗਾਜ਼ਾ ਐਜ਼ ਮਿਲਟਰੀ ਸੇਜ਼ 800,000 ਹੈਵ ਫਲੈਡ ਸਾਊਥ, ਔਰ 8 ਲੱਖ ਲੋਕ ਭੱਜ ਕੇ ਦੂਜੇ ਪਾਸੇ ਗਏ ਨੇ। ਪਰ ਉੱਥੇ ਕਿਉਂਕਿ ਗਰਾਊਂਡ ਤੋਂ ਹੁਣ ਕੋਈ ਬਹੁਤੀਆਂ ਖਬਰਾਂ ਆ ਨਹੀਂ ਰਹੀਆਂ ਕਿ ਹਮਾਸ ਨਾਲ ਜੰਗ ਕਿਸ ਲੈਵਲ ਦੀ ਚੱਲ ਰਹੀ ਹੈ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਜੇ ਅਜੇ ਤੱਕ ਟੈਂਕਾਂ ਦੇ ਹੁੰਦਿਆਂ ਵੀ ਫੁੱਲ ਫਲੈਜਡ ਜਾ ਕੇ ਉੱਥੇ ਇਹਨਾਂ ਨੇ ਜਿਹੜਾ ਇਹਨਾਂ ਸਾਰੇ ਦਿਨਾਂ ਤੋਂ ਇੰਨੀ ਬੰਬਾਰੀ ਕਰਕੇ ਤਬਾਹੀ ਕਰਕੇ ਵੀ ਨਹੀਂ ਗਏ, ਤੇ ਰੈਜ਼ਿਸਟੈਂਸ ਤਾਂ ਇਹਨਾਂ ਨੂੰ ਮਿਲ ਰਹੀ ਹੈ। ਔਰ ਇਸ ਦੇ ਨਾਲ ਇੱਕ ਡਿਵੈਲਪਮੈਂਟ ਜਿਹਨੂੰ ਬਹੁਤਾ ਮੀਡੀਆ ਨੇ ਕਵਰ ਨਹੀਂ ਕੀਤਾ, ਪਰ ਇਹ ਖਬਰ ਵੀ ਐਸੋਸੀਏਟਡ ਪ੍ਰੈਸ ਨੇ ਇਹਨੂੰ ਜ਼ਰੂਰ ਕਵਰ ਕੀਤਾ। ਯੈਮਨਸ ਹੂਥੀ ਰਿਬੈਲਸ ਕਲੇਮ ਅਟੈਕਸ ਔਨ ਇਜ਼ਰਾਈਲ ਡਰਾਈਂਗ ਦੇਅਰ ਮੇਨ ਸਪਾਂਸਰ ਈਰਾਨ ਕਲੋਜ਼ਰ ਟੂ ਹਮਾਸ ਵਾਰ। ਹੁਣ ਯਮਨ, ਜਿੱਥੇ ਯਮਨ ਦੇ ਵਿੱਚ ਆਪਣੀ ਕਿਸਮ ਦੀ ਸਿਵਲ ਵਾਰ ਚੱਲ ਰਹੀ ਹੈ, ਉਹਨਾਂ ਦੀਆਂ ਦੋ ਫੈਕਸ਼ਨਸ, ਇੱਕ ਨੂੰ ਈਰਾਨ ਸਪੋਰਟ ਕਰਦਾ, ਇੱਕ ਨੂੰ ਸਾਊਦੀ ਅਰੇਬੀਆ ਕਰਦਾ, ਔਰ ਯਮਨ ਤੋਂ ਜਿਹੜਾ ਇਹ ਕਿਹਾ ਯਮਨ ਦੇ ਗੁਰੀਲਿਆਂ ਨੇ ਕਲੇਮ ਕੀਤਾ ਕਿ ਅਸੀਂ ਜਿਹੜਾ ਇੱਕ ਮਿਸਲ ਐਂਡ ਡਰੋਨ ਅਟੈਕ ਕੀਤਾ ਇਜ਼ਰਾਈਲ ਨੂੰ ਟਾਰਗੇਟ ਕਰਦੇ ਹਾਂ, ਲੇਕਿਨ ਇਸ ਦੀ ਅਜੇ ਪੁਸ਼ਟੀ ਨਹੀਂ ਹੋਈ। ਪਰ ਜੇ ਇਵੇਂ ਹੁੰਦਾ ਫਿਰ ਇਜ਼ਰਾਈਲ ਜਿਹੜਾ ਡਾਇਰੈਕਟਲੀ ਵੀ ਈਰਾਨ ਦੇ ਅਗੇਂਸਟ ਵਾਰ 'ਚ ਜਾ ਸਕਦਾ ਹੈ। ਔਰ ਇਸ ਸਾਰੇ ਦੇ ਚੱਲਦਿਆਂ ਜਦੋਂ ਹੁਣ ਇੰਨਾ ਦਬਾਅ ਹੈ ਅਮਰੀਕਾ ਤੇ ਕੈਨੇਡਾ ਦਾ ਵੀ ਅਸੀਂ ਜ਼ਿਕਰ ਕੀਤਾ ਵੀ ਉਹਨਾਂ ਦੇ ਐਮਪੀਜ਼ ਔਰ ਸੈਨੇਟਰਸ ਦੇ ਦਫ਼ਤਰ ਦੇ ਵਿੱਚ ਲੋਕ ਵੜ ਗਏ ਕਿ ਵੀ ਕੈਨੇਡਾ ਨੂੰ ਕਿਹਾ ਕਿ ਵੀ ਸੀਜ਼ ਫਾਇਰ ਕਰਵਾਓ, ਤੇ ਇਸ ਨੂੰ ਉਹਨੇ ਨੈਤਨਯਾਹੂ ਨੇ ਜਿਹੜਾ ਇੱਕ ਕੱਲ੍ਹ ਇੰਟਰਵਿਊ ਦਿੱਤਾ ਜਿਹੜਾ ਸਾਰੇ ਪਾਸੇ ਗਿਆ ਕਿ ਜੀ ਅਸੀਂ ਬਿਲਕੁਲ ਸੀਜ਼ ਫਾਇਰ ਨਹੀਂ ਮੰਨਾਂਗੇ, ਔਰ ਸਾਡੀ ਪੋਜੀਸ਼ਨ ਇਸ ਵੇਲੇ ਇਹੀ ਹੈ ਜੋ ਕਿ ਉਹਦੇ ਐਗਜ਼ੈਕਟ ਲਫ਼ਜ਼ ਨੇ ਨੈਤਨਯਾਹੂ ਨੇ ਕਿਹਾ, ਆਈ ਵਾਂਟ ਟੂ ਮੇਕ ਕਲੀਅਰ Israel's position regarding the ceasefire. Just as the United States would not agree to a ceasefire after the bombing of Pearl Harbor or after the terrorist attack of 9/11, Israel will not agree to a cessation of hostilities after the horrific attacks of October 7. ਕਿ ਜਿਵੇਂ ਜਦੋਂ ਪਰਲ ਹਾਰਬਰ ਤੇ ਜਾਪਾਨੀਆਂ ਨੇ ਹਮਲਾ ਕੀਤਾ ਸੀ ਉਦੋਂ ਕੋਈ ਅਮਰੀਕਾ ਨੂੰ ਕਹਿੰਦਾ ਜੀ ਤੁਸੀਂ ਸੀਜ਼ ਫਾਇਰ ਕਰ ਲਓ, ਜਾਂ ਜਦੋਂ 9/11 ਹੋਇਆ ਸੀ ਉਦੋਂ ਕਹਿੰਦਾ ਅਸੀਂ ਵੀ ਇਵੇਂ ਹੀ ਸਾਡੇ ਤੇ ਅਟੈਕ ਹੋਇਆ ਔਰ ਅਸੀਂ ਬਿਲਕੁਲ ਨਹੀਂ ਕਰਾਂਗੇ। ਕਾਲਸ ਫਾਰ ਸੀਜ਼ ਫਾਇਰ ਆਰ ਕਾਲਸ ਫਾਰ ਇਜ਼ਰਾਈਲ ਟੂ ਸਰੈਂਡਰ ਟੂ ਹਮਾਸ, ਟੂ ਸਰੈਂਡਰ ਟੂ ਟੈਰਰ, ਟੂ ਸਰੈਂਡਰ ਟੂ ਬਾਰਬਰਿਜ਼ਮ। ਦਿਸ ਵਿਲ ਨਾਟ ਹੈਪਨ। ਔਰ ਹੁਣ ਉਹ ਬਾਈਬਲ ਔਰ ਦੂਜੇ 'ਚ ਵੜ ਗਿਆ। ਬਾਈਬਲ ਸੇਜ਼ there is a time for peace and time for war. This is time for war, a war for a common future. ਪਰ ਨਾ ਬਾਈਬਲ, ਨਾ ਇੰਟਰਨੈਸ਼ਨਲ ਲਾਅ, ਨਾ UN ਚਾਰਟਰ ਜਸਟੀਫਾਈ ਕਰਦਾ ਕਿ ਤੁਸੀਂ ਇਨੋਸੈਂਟਸ ਦੇ ਉੱਤੇ ਜਿਹੜੇ ਰਿਫਿਊਜੀ ਬਣ ਕੇ ਬੈਠੇ ਨੇ ਉਹਨਾਂ ਦੇ ਉੱਤੇ ਬੰਬ ਬਰਸਾਓ, ਔਰ ਤੁਹਾਡੇ ਜਿਹੜੇ ਤੁਹਾਡੀਆਂ ਕਿਲਿੰਗਸ ਨੇ ਉਹਨਾਂ 'ਚ 2/3 ਔਰਤਾਂ ਔਰ ਬੱਚੇ ਹੋਣ। ਇਹ ਤਾਂ ਕੋਈ ਦੁਨੀਆ ਦਾ ਕਾਇਦੇ ਕਾਨੂੰਨ, ਕੋਈ ਦੁਨੀਆ ਦਾ ਮਜ਼ਹਬ, ਕੋਈ ਇਨਸਾਨੀਅਤ ਇਹ ਅਲਾਉ ਨਹੀਂ ਕਰਦੀ। ਪਰ ਇਸ ਵੇਲੇ ਇਕੱਲਾ ਇਹੀ ਨਹੀਂ ਕਿ ਇਜ਼ਰਾਈਲ ਆਪਣੇ ਬਲਬੂਤੇ ਤੇ ਕਰ ਰਿਹਾ, ਉਹਨੂੰ ਵੀ ਪਤਾ ਹੈ ਕਿ ਭਾਈ ਭਾਵੇਂ ਅਮਰੀਕਾ 'ਚ ਲੋਕਾਂ ਦੀ ਰਾਏ ਡਿਫਰੈਂਟ ਹੋਏ, ਲੇਕਿਨ ਸਟੇਟ ਐਡਮਿਨਿਸਟ੍ਰੇਸ਼ਨ ਜਿਹੜਾ ਉਹ ਨਾਲ ਖੜਾ ਹੈ। ਇਹੀ ਹਾਲ ਵੈਸਟਰਨ ਯੂਰਪ ਦੀਆਂ ਕੰਟਰੀਜ਼ ਦਾ ਹੈ। ਹਾਂ, ਫਰਾਂਸ ਨੂੰ ਇਹ ਕ੍ਰੈਡਿਟ ਜ਼ਰੂਰ ਜਾਏਗਾ, ਔਰ ਮੈਂ ਸਮਝਦਾ ਕਿ ਫਰੈਂਚ ਨੋਨ ਨੇ ਇਸ ਗੱਲ ਲਈ ਕਿ ਉਹ ਕਈ ਵਾਰ ਇਹਦੇ ਬਾਵਜੂਦ ਜਿਵੇਂ 2003 ਦੀ ਇਰਾਕ ਵਾਰ ਸੀ ਉਦੋਂ ਸਦਾਮ ਹੁਸੈਨ ਦੇ, ਇਹ ਨਹੀਂ ਵੀ ਉਹ ਕੋਈ ਸਦਾਮ ਹੁਸੈਨ ਦੇ ਐਡਮਾਇਰਰ ਸੀ, ਲੇਕਿਨ ਉਹਨਾਂ ਨੇ ਜਿਹੜਾ ਬੁਸ਼ ਦਾ ਕੈਂਪੇਨ ਸੀ ਕਿ ਜੀ ਇਹਨਾਂ ਕੋਲ ਵੈਪਨਸ ਆਫ ਮਾਸ ਡਿਸਟਰਕਸ਼ਨ ਨੇ ਔਰ ਅਟੈਕ, ਉਦੋਂ ਵੀ ਫਰਾਂਸ ਨੇ ਜਿਹੜਾ ਉਹ ਵੀਟੋ ਕੀਤਾ ਸੀ, ਨਾਲ ਨਹੀਂ ਸੀ ਖਲੋਤਾ, ਹੁਣ ਵੀ ਨਹੀਂ ਖਲੋਤਾ। ਲੇਕਿਨ ਸਭ ਤੋਂ ਜਿਹੜੀ ਇਹ ਕਹੋ ਕਿ ਭਾਈ ਮਾੜੀ ਜਿਹੜੀ ਪੋਜੀਸ਼ਨ ਇੰਡੀਆ ਦੀ ਹੈ ਕਿ ਇੱਕ ਪਾਸੇ ਉਹ ਵਿਸ਼ਵ ਗੁਰੂ ਤੇ ਗਾਂਧੀ ਤੇ ਬੁੱਧ ਤੇ ਫਲਾਣਾ ਟਿਮਕਾ ਉਹਨੂੰ ਆਪਣੇ ਖਾਤੇ 'ਚ ਪਾਉਂਦੇ ਨੇ, ਪਰ ਉਹਨੇ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ ਦੇ ਸੀਜ਼ ਫਾਇਰ ਦੇ ਮਤੇ ਵੇਲੇ, ਸੀਜ਼ ਫਾਇਰ ਕੋ ਪੱਕਾ ਨਹੀਂ ਫॉर ਹਿਊਮੈਨਿਟੇਰੀਅਨ ਏਡ ਕਿ ਭਾਈ ਤੁਸੀਂ ਉੱਥੇ ਜਾ ਲੈਣ ਦਿਓ, ਉਹਨੇ ਜਿਹੜਾ ਉਹ ਭਗੌੜਾ ਹੋਇਆ ਉਸ ਵੋਟ ਤੋਂ। ਸੋ ਇਹ ਸਿਚੁਏਸ਼ਨ ਨਾਜ਼ੁਕ ਬਣੀ ਹੋਈ ਹੈ, ਪਰ ਦੁਨੀਆ ਭਰ ਦੇ ਵਿੱਚ ਜਿਹੜੇ ਹੱਕ ਸੱਚ ਇਨਸਾਫ ਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਲਗਾਤਾਰ ਪ੍ਰੋਟੈਸਟ ਨਾਲ ਨੇ। ਅੱਜ ਹੀ ਫਲਸਤੀਨੀਆਂ ਦੇ ਹੱਕ 'ਚ ਅੱਜ ਹੀ ਵਾਸ਼ਿੰਗਟਨ ਤੋਂ ਸਾਡੇ ਇੱਕ ਨੌਜਵਾਨ ਵੀਰ ਦੱਸ ਰਹੇ ਸੀ ਕਿ ਜੀ ਅਸੀਂ ਜਿਹੜਾ ਫਲਸਤੀਨੀਆਂ ਦੇ ਹੱਕ 'ਚ ਸੀ ਪ੍ਰੋਟੈਸਟ,
ਉਹਦੇ ਤੇ ਗਏ ਔਰ ਉਹਨਾਂ ਨੇ ਕਿਹਾ ਜੀ ਕਿ ਪਾਕਿਸਤਾਨ ਤੋਂ 2 ਬੀਬੀਆਂ ਜਿਹੜੀਆਂ ਵਿਜ਼ਿਟ ਕਰ ਰਹੀਆਂ ਸੀ ਉਹਨਾਂ ਨੇ ਖਾਸ ਤੌਰ ਤੇ ਆ ਕੇ ਸਾਡਾ ਥੈਂਕ ਯੂ ਵੀ ਕੀਤਾ, ਨਾਲ ਤਸਵੀਰਾਂ ਵੀ ਲਈਆਂ। ਔਰ ਹੁਣ ਇੱਕ ਬਹੁਤ ਵੱਡਾ ਪ੍ਰੋਟੈਸਟ ਵੀਕਐਂਡ ਤੇ, ਕਿਉਂਕਿ ਅਸੀਂ ਯੂਬਾ ਸਿਟੀ ਹੋਣਾ ਨਹੀਂ ਤਾਂ ਉਹਦੇ 'ਚ ਜਿਹੜੀ ਹੈ ਉਹ ਕਾਫੀ ਪਾਰਟਿਸਿਪੇਸ਼ਨ, ਲੇਕਿਨ ਉਹਦੇ 'ਚ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਪਲਾਨ ਕਰ ਰਹੇ ਹਾਂ ਕਿ ਸਿੱਖਾਂ ਵੱਲੋਂ ਅਸੀਂ ਉਹਦੇ 'ਚ ਵਾਟਰ ਔਰ ਦੂਸਰੀ ਰਿਫਰੈਸ਼ਮੈਂਟਸ ਜਿਹੜੀਆਂ ਸਰਵ ਕਰੀਏ। ਸੋ ਇਹ ਇਸ ਵੇਲੇ ਗੱਲ ਇਹ ਨਹੀਂ ਹੈ, ਪੋਲੀਟੀਕਲੀ ਤਾਂ ਸਾਡੀ ਪੋਜੀਸ਼ਨ ਬਿਲਕੁਲ ਕਲੀਅਰ ਹੈ, ਕਿਉਂਕਿ 2 ਸਟੇਟ ਫਾਰਮੂਲਾ UN ਦਾ ਵੀ ਹੈ, ਅਮਰੀਕਾ ਦਾ ਵੀ ਹੈ, ਪਰ ਹਿਊਮੈਨੀਟੇਰੀਅਨ ਇਸ਼ੂਜ਼ ਦੇ ਉੱਤੇ ਅਸੀਂ ਸਮਝਦੇ ਹਾਂ ਕਿ ਇਸ ਵੇਲੇ ਗਜ਼ਾ ਦੇ ਮਾਸੂਮ ਲੋਕਾਂ ਦੇ ਨਾਲ ਖਲੋਣਾ ਸਾਡਾ ਫਰਜ਼ ਹੈ। ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਥ ਲੈਣ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।